सत श्री अकाल, आप सब का स्वागत है मेरे यूट्यूब चैनल सुखी पंजाबी वर्ल्ड। आप पढ़ांगे पंजाबी पाठ पुस्तक जमात सत्तवीं दे विचों चौथा पाठ घड़े दा पाणी, जो कि सुरजीत सिंह मरजारा द्वारा लिखा गया है। इस पाठ दे विच घड़े दे पाणी दी महत्ता नूं दर्शाया गया है, घड़े दी महत्ता नूं दर्शाया गया है। बहुत समा पहला जदों फ्रिज या वाटर कूलर नहीं सी आए उदों घड़े दा एक अपना अलग महत्व सी। अज उन्हां दे आउण करके इहदा जिहड़ा घड़े दा महत्व उह पहलां नालों काफ़ी घट गया। पर लेखक सानू दसना चाहुंदा है कि घड़े दा पाणी साडी सेहत लई बहुत चंगा है, तां इस नूं लै के उन्हां ने जिहड़ा पाठ लिखिया तां आपां उस नूं पढ़ांगे। तो यह पाठ में पूरी तरह समझने वास्ते वीडियो में शुरू तो लेके एंड तक चंगी तरह तुसी देखना है, क्योंकि जिथे जिथे भी प्रश्न आए हैं बिच मैं उत्थे उस दे उत्ते जां तां बॉक्स ला दिता है जां उस नूं अंडरलाइन कर दिता है। तो प्रश्नों के उत्तर तुसी उत्थों आराम नाल देख के बाद च लिख सकते हो। तो पहला औखे शब्दों के अर्थ है, औखे शब्दों के अर्थ है वजंतरी, साज बजाउण वाला, अटकेलियां, मस्ती, महंगी चीज़ां रखण लई तकड़ी वर्गी, दो शाबियां वाली चीज़, चहल पहल है रौनक, शरीक, भाईवाल, साथी, बराबर हक रखदा, तंदुरुस्त, रोग, सेहतमंद, बहुतदा दा अर्थ है पहुँचदा, अपड़दा आउंदा, मंतव दा अर्थ है उदेश, लोप हो जाना, लोप होना दा गुआच जाना, गुम हो जाना, गुणकारी हुंदा लाभदायक, फायदेमंद, उपयोगी। तो यह पाठ है। घड़े दा पानी पीण लई सारिआं नूं चंगा लगता है, किहड़ी थां जिथे घड़ा ना होवे, घड़े वांग ही पीण वाले पानी नूं सांभण लई मट, घड़ियां ते सुराइयां आदि हुंदे हन। उंज चाटी, चक्करा, चक्करी, तौड़ी भी ही घड़े दे रूप हन, पर इन्हां दी वरतों घड़े नालों वक्खरी हुंदी है। तां इहदे विच इत्थे रैड लाइन लगी हुई है। तां ये पहला प्रश्न का उत्तर तुहाडा आ गया, घड़े के होर कि रूप हैं, मट है, घड़ियाँ, तो सुराइयां, तो चक्करा, चक्करी, चाटी, तौड़ी, ठीक है, ये सारे घड़े के होर रूप है। अगला प्रश्न एक होर सी कि घड़े का जिहड़ा होर घड़ा होर कि कामांते वरत्या जा सकता है, भावें कि घड़े का जिहड़ा असली मंतव तो पीण वाले पानी नूं संभालना है। घड़े नूं साज वजों भी वरत्या जाता है, उंगलों में छले पा के जदों कोई वजंतरी घड़ा बजाउंदा है तां इउं प्रतीत हुंदा है जिवें घड़ा गल्लां कर रहा होवे। घरां विच खुशी दे समागमां समें मटियारां घड़े दी ताल ते गीत गाउंदियां हन, घड़ा वजदा है, बोला मुहारे एक दूजे नाल इक मिक हुंदे दिखाई दिंदे हन, घड़ा वजदा, घड़ोली वजदी, कितें गागर वजदी, सुण मुंडिया। तां इस तों इलावा घड़ा पाणी लिआउण वास्ते, पाणी संभालण वास्ते, खाणा बनाउण वास्ते भी वरत्या जांदा है। ये भी तुसीं आपदे कोलों होर इहदे विच लिख सकदे हो। पहले समय में जो खूह आम नहीं सी हुंदे तां लोक टोभिया तलाबां आदि पाणी, लोगों टोभिया तलाबां आदि पाणी ते ही गुजारा करना पैंदा सी। उस वेले घड़े ही सन जिन्हां दी वरतों नाल पाणी शुद्ध करके पीण योग बनाया जांदा सी। घड़ियां विच रेत ते कच्च कोला पा के भी पाणी साफ किया जांदा सी। पूजा पाठ समय घड़े दे पाणी नूं लोक कुंभ दा जल कहिंदे सन। श्रद्धालु इस पावन जल नूं अमृत समझ के पीते हन ते इह परंपरा अज भी जारी है। कदे समा सी राजे महाराजे ते परोपकारी लोग प्यासे राइयां दी प्यास बुझाउण लई किसी शानदार रुख जां कोई कम सारू छत हेठ थां थां प्याऊ बिठाउंदे, उत्थे भी घड़े ते मट ही रेते उत्ते रखे दिखाई दिंदे हन सन। घड़े दा ठंडा पानी पी के एक बार सुरत आ जांदी सी। तां इह जिहड़ा बॉक्स इहदे ते लग्गिया होया इह प्रश्न है कि पुराने समें दे विच लोग प्यासे राइयां दी प्यास बुझाउण लई की करदे सी, तो जो करते सी ये बॉक्स के सारा उत्तरे का आ गया, तुसी इत्थों लिख लेना। मेरे अपने इलाके की गल है कि नाभे दे राजा मंडी गोबिंदगढ़ तो हर रोज़ दो घड़े पानी पीण लई नाभे तो मंगवाउंदा सी। नाभा गोबिंदगढ़ तो 24 मील दूर है, पर पानी के घड़े राजे लई मंडी गोबिंदगढ़ तो ही जाते सन। अज भी लोगों का विश्वास है कि मंडी गोबिंदगढ़ का पानी आले दुआले के पानियों तो बड़ा मिठा तो पीण योग है। अगला जिहड़ा फिर बॉक्स लग्या होया इहदे विच दो प्रश्नों के उत्तर है। कदे समा सी जदों पिंडां विच अजे नलके नहीं सन लगे तां खूहां तों पाणी लिआउण लई घड़ियां दी वरतों हुंदी सी। सॉरी, इक्को ही उत्तर है। तां इह उत्तर कित्थों शुरू हुंदा है कि मटियारां जिहड़ियां पाणी भरन समें की की अटकेलियां करदियां।
ਮਟਿਆਰਾਂ ਵੱਧ ਤੋਂ ਵੱਧ ਘੜੇ ਸਿਰਾਂ 'ਤੇ ਪਾਣੀ ਨਾਲ ਭਰ ਕੇ ਚੁੱਕਦੀਆਂ, ਉਹ ਇੱਕ ਦੂਜੀ ਨਾਲ ਵਿਧ ਵਿਧ ਕੇ ਮੁਕਾਬਲੇ ਕਰਦੀਆਂ। ਉਹ ਹਿਰਨਾਂ ਦੀਆਂ ਡਾਰਾਂ ਵਾਂਗ ਤੁਰਦੀਆਂ। ਉਹ ਆਮ ਤੌਰ 'ਤੇ ਦੋ ਦੋ ਘੜੇ ਸਿਰ 'ਤੇ ਅਤੇ ਇੱਕ ਘੜਾ ਬੱਚੇ ਨੂੰ ਕੁੱਛੜ ਚੁੱਕਣ ਵਾਂਗ ਢਾਕ 'ਤੇ ਰੱਖ ਕੇ ਅਠਖੇਲੀਆਂ ਕਰਦੀਆਂ ਜਾਂਦੀਆਂ ਸਨ। ਵਿਆਹੀਆਂ ਤ੍ਰੀਮਤਾਂ ਤਾਂ ਸੂਫ ਦੇ ਘੱਗਰੇ ਪਾ ਕੇ ਖੂਹਾਂ ਤੋਂ ਘੜਿਆਂ ਵਿੱਚ ਪਾਣੀ ਢੋਂਦੀਆਂ, ਸਰਦੇ ਪੁੱਜਦੇ ਘਰਾਂ ਵਿੱਚ ਮਹਿਰੇ ਵਹਿੰਗੀਆਂ 'ਤੇ ਰੱਖ ਕੇ ਪਾਣੀ ਭਰਦੇ। ਤਾਂ ਵਹਿੰਗੀ ਜਿਹੜੀ ਹੈਗੀ ਹੈ ਇੱਕ ਪ੍ਰਕਾਰ ਦਾ ਜਿਵੇਂ ਤੱਕੜੀ ਵਰਗੀ ਚੀਜ਼ ਹੁੰਦੀ ਹੈ ਜਿਹਦੇ ਵਿੱਚ ਦੋਨੇ ਪਾਸੇ ਘੜੇ ਰੱਖੇ ਜਾ ਸਕਦੇ ਆ। ਜਿਵੇਂ ਸ਼ਰਵਣ ਨੇ ਆਪਣੇ ਮਾਤਾ ਪਿਤਾ ਨੂੰ ਵਹਿੰਗੀ ਦੇ ਵਿੱਚ ਬਿਠਾ ਕੇ ਵੱਖ ਵੱਖ ਪ੍ਰਦੇਸ਼ਾਂ ਦੀ ਜਿਹੜੀ ਹੈਗੀ ਹੈ ਤੀਰਥ ਸਥਾਨ ਕਰਾਏ ਸੀ। ਉਸ ਤੋਂ ਬਾਅਦ ਅਗਲੇ ਪਹਿਰੇ 'ਤੇ ਸਾਰੇ 'ਤੇ ਬੋਕਸ ਲੱਗਿਆ, ਪਰ ਇਹਦੇ ਵਿੱਚੋਂ ਆਪਾਂ ਥੋੜ੍ਹਾ ਜਿਹਾ ਤੁਹਾਨੂੰ ਸ਼ੋਰਟ ਕਰਕੇ ਉੱਤਰ ਬਾਅਦ 'ਚ ਦੱਸ ਦਿਆਂਗੇ। ਇਹ ਉਸ ਪ੍ਰਸ਼ਨ ਦਾ ਉੱਤਰ ਹੈ ਜਿਹਦੇ ਵਿੱਚ ਲਿਖਿਆ ਕਿ ਘੜੇ ਦਾ ਅੱਜ ਦੇ ਸਮੇਂ 'ਚ ਕੀ ਮਹੱਤਵ ਹੈ। ਪਿੰਡਾਂ ਵਿੱਚ ਭਾਵੇਂ ਖੂਹਾਂ ਦੀ ਥਾਂ ਹੁਣ ਨਲਕੇ ਜਾਂ ਪਾਣੀ ਦੀਆਂ ਟੂਟੀਆਂ ਲੱਗ ਗਈਆਂ ਹਨ, ਪਰ ਉਹ ਖੂਹਾਂ 'ਤੇ ਉਹ ਚਹਿਲ ਪਹਿਲ ਹੁਣ ਬੀਤੇ ਦੀ ਗੱਲ ਬਣ ਗਈ ਹੈ। ਘੜੇ ਦਾ ਪਾਣੀ ਤਾਂ ਪਿੰਡਾਂ ਵਿੱਚ ਵੀ ਹੁਣ ਆਮ ਘਰਾਂ ਵਿੱਚ ਪੀਣ ਨੂੰ ਮਿਲ ਜਾਂਦਾ ਹੈ, ਪਰ ਜਿਹੜੇ ਘਰਾਂ ਵਿੱਚ ਫਰਿੱਜ ਆ ਗਏ ਹਨ ਉੱਥੇ ਘੜੇ ਦਾ ਪਾਣੀ ਪੀਣ ਦਾ ਰਿਵਾਜ਼ ਕੁਝ ਘੱਟ ਗਿਆ ਹੈ। ਤਾਂ ਇੱਥੇ ਉਹਨੇ ਦੱਸਤਾ ਵੀ ਇਹ ਚੀਜ਼ਾਂ ਦੇ ਆਉਣ ਨਾਲ ਘੜੇ ਦੀ ਮਹੱਤਤਾ ਕੁਛ ਘੱਟ ਗਈ ਹੈ। ਸ਼ਹਿਰਾਂ ਵਿੱਚ ਤਾਂ ਘੜੇ ਜਿਵੇਂ ਗਾਇਬ ਹੀ ਹੋ ਗਏ ਹਨ, ਲੱਭਿਆਂ ਸ਼ਾਇਦ ਹੀ ਕੋਈ ਘਰ ਮਿਲੇ ਜਿੱਥੇ ਘੜਾ ਹੋਵੇ। ਸ਼ਹਿਰੀਏ ਤਾਂ ਫਰਿੱਜ ਦਾ ਪਾਣੀ ਪੀਣ ਵਿੱਚ ਮਾਣ ਮਹਿਸੂਸ ਕਰਦੇ ਹਨ। ਘੜੇ ਨੂੰ ਹੁਣ ਕੌਣ ਰੱਖਦਾ ਹੈ ਅਤੇ ਉਸ ਦਾ ਪਾਣੀ ਕੌਣ ਪੀਂਦਾ ਹੈ? ਸ਼ਹਿਰਾਂ 'ਚ ਘੜੇ ਦੀ ਹਾਲਤ ਹੋਰ ਵੀ ਜ਼ਿਆਦਾ ਮੰਦੀ ਹੈ। ਪਿੰਡਾਂ 'ਚ ਭਾਵੇਂ ਹਜੇ ਕਿ ਪਾਣੀ ਮਿਲ ਜਾਂਦਾ ਘੜੇ ਦਾ, ਪਰ ਸ਼ਹਿਰਾਂ 'ਚ ਤਾਂ ਉਦੋਂ ਵੀ ਜ਼ਿਆਦਾ ਮਾੜਾ ਹਾਲ ਹੈ। ਘੜੇ ਦਾ ਫਰਿੱਜ ਸ਼ਰੀਕ ਜਾਂ ਵਾਟਰ ਕੂਲਰ ਨੂੰ ਹੀ ਕਿਹਾ ਜਾਂਦਾ ਹੈ। ਫਰਿੱਜ ਨਾਲੋਂ ਘੜੇ ਦਾ ਪਾਣੀ ਕਈ ਗੱਲਾਂ ਵਿੱਚ ਉਪਯੋਗੀ ਮੰਨਿਆ ਜਾਂਦਾ ਹੈ। ਮਹੱਤਤਾ ਇਸ ਗੱਲ 'ਤੇ ਪ੍ਰਗਟ ਕੀਤੀ ਗਈ ਹੈ ਕਿ ਭਾਵਾਂ ਕਿ ਫਰਿੱਜ ਅਤੇ ਵਾਟਰ ਕੂਲਰ ਦਾ ਪਾਣੀ ਆਪਾਂ ਪੀਂਦੇ ਹਾਂ, ਪਰ ਉਹਦੇ ਨਾਲੋਂ ਘੜੇ ਦਾ ਪਾਣੀ ਜ਼ਿਆਦਾ ਉਪਯੋਗੀ ਹੈ। ਕਿਉਂ? ਕਿਉਂਕਿ ਜੇ ਰਾਤ ਨੂੰ ਭਰੇ ਪਾਣੀ ਦੇ ਘੜੇ ਵਿੱਚੋਂ ਸਵੇਰੇ ਉੱਠਦਿਆਂ 2-3 ਗਲਾਸ ਪਾਣੀ ਦੇ ਪੀ ਲਏ ਜਾਣ ਤਾਂ ਸਰੀਰ ਤੰਦਰੁਸਤ ਰਹਿੰਦਾ ਹੈ। ਸਰੀਰਕ ਤੰਦਰੁਸਤੀ ਵਾਸਤੇ ਵਿਅਕਤੀ ਹਲਕਾ ਫੁਲਕਾ ਮਹਿਸੂਸ ਕਰਦਾ ਹੈ। ਘੜੇ ਦਾ ਪਾਣੀ ਹਰ ਰੁੱਤ ਵਿੱਚ ਪੀਤਾ ਜਾ ਸਕਦਾ ਹੈ। ਸਰਦੀ ਦੇ ਮੌਸਮ ਵਿੱਚ ਘੜੇ ਦਾ ਪਾਣੀ ਠਾਰ ਭੰਨ ਕੇ ਮਤਲਬ ਥੋੜ੍ਹਾ ਗਰਮ ਕਰਕੇ ਪੀਤਾ ਜਾ ਸਕਦਾ ਹੈ। ਤਾਂ ਇਹਨੂੰ ਤੁਸੀਂ ਸ਼ੋਰਟ ਦੇ ਵਿੱਚ ਉੱਤਰ ਇਹ ਵੀ ਲਿਖ ਸਕਦੇ ਹੋ ਕਿ ਪਿੰਡਾਂ ਦੇ ਵਿੱਚ ਨਲਕੇ ਲੱਗਣ ਕਾਰਨ ਟੂਟੀਆਂ ਪਾਣੀ ਵਾਲੀਆਂ ਟੂਟੀਆਂ ਲੱਗਣ ਕਾਰਨ ਪਹਿਲਾਂ ਕਿਉਂਕਿ ਲੋਕਾਂ ਨੂੰ ਖੂਹਾਂ ਤੋਂ ਪਾਣੀ ਲਿਆਉਣਾ ਪੈਂਦਾ ਸੀ, ਇਸ ਕਰਕੇ ਉਹਦਾ ਕਰਕੇ ਘੜੇ ਦੀ ਥੋੜ੍ਹੀ ਵਰਤੋਂ ਘੱਟ ਗਈ, ਪਰ ਪਾਣੀ ਘੜੇ ਦਾ ਜ਼ਰੂਰ ਮਿਲ ਜਾਂਦਾ ਹੈ। ਪਰ ਸ਼ਹਿਰਾਂ ਦੇ ਵਿੱਚ ਫਰਿੱਜ ਅਤੇ ਵਾਟਰ ਕੂਲਰ ਆਉਣ ਕਰਕੇ ਘੜੇ ਦੇ ਪਾਣੀ ਦੀ ਮਹੱਤਤਾ ਬਿਲਕੁਲ ਘੱਟ ਗਈ ਹੈ। ਪਰ ਅਸਲ ਜੀਵਨ ਦੇ ਵਿੱਚ ਤੁਸੀਂ ਇਹ ਲਿਖਣਾ ਵੀ ਘੜੇ ਦਾ ਪਾਣੀ ਹੈ ਜਿਹੜਾ ਉਹ ਬਹੁਤ ਮਹੱਤਵਪੂਰਨ ਹੈ, ਕਿਉਂਕਿ ਉਹ ਸਾਨੂੰ ਸਰੀਰਕ ਤੌਰ 'ਤੇ ਤੰਦਰੁਸਤ ਰੱਖਦਾ ਹੈ। ਅੱਗੇ ਹੈ, ਕਹਿੰਦੇ ਹਨ ਕਿ ਸਾਡਾ ਸਰੀਰ 5 ਤੱਤਾਂ, ਇਹਦੇ 'ਤੇ ਬੋਕਸ ਲੱਗਿਆ। ਇਹਦੇ ਵਿੱਚ ਉਹ ਉੱਤਰ ਆਇਆ ਜਿਹਦੇ ਵਿੱਚ ਘੜੇ ਦੇ ਵਿੱਚ ਜਿਹੜੇ ਮਨੁੱਖੀ ਸਰੀਰ ਦੇ 5 ਤੱਤ ਉਹ ਕਿਵੇਂ ਸਮਾਏ ਹੋਏ ਆ, ਅਤੇ ਇਹਦੇ ਵਿੱਚ ਦੱਸਿਆ 5 ਤੱਤ ਕਿਹੜੇ ਕਿਹੜੇ ਆ? ਮਿੱਟੀ, ਹਵਾ, ਪਾਣੀ, ਅਗਨੀ ਅਤੇ ਆਕਾਸ਼। ਇਹ 5 ਤੱਤ ਦਾ ਸਾਡਾ ਸਰੀਰ ਬਣਿਆ। ਘੜੇ ਦੇ ਪਾਣੀ ਵਿੱਚ ਇਹ ਸਾਰੇ ਤੱਤ ਸੁਭਾਵਿਕ ਇੱਕ ਮਿੱਕ ਹੋਏ ਮਿਲਦੇ ਹਨ। ਘੜੇ ਦਾ ਜਨਮ ਹੀ ਮਿੱਟੀ ਵਿੱਚੋਂ ਹੁੰਦਾ ਹੈ। ਪਾਣੀ ਨਾਲ ਮਿੱਟੀ ਗੁੰਨ ਕੇ ਖੁੱਲ੍ਹੇ ਆਕਾਸ਼ ਹੇਠ ਚੱਕ ਉੱਤੇ ਪਾਉਣ ਦੇ ਮਿੱਠੇ ਹਲੋਰਿਆਂ ਨਾਲ ਕਾਰੀਗਰ ਮਿੱਟੀ ਵਿੱਚ ਜਾਨ ਪਾਉਂਦਾ ਹੈ। ਅਗਨੀ ਘੜੇ ਨੂੰ ਪਕਾਉਂਦੀ ਹੈ। ਜੋ ਜੋ ਜਿਵੇਂ ਜਿਵੇਂ ਜਿਹੜਾ ਤੱਤ ਸਮਾਇਆ, ਬਹੁਤ ਵਧੀਆ ਤਰੀਕੇ ਨਾਲ ਲੇਖਕ ਨੇ ਉਹਨੂੰ ਲਿਖਿਆ ਹੋਇਆ। ਕੁਝ ਵੀ ਹੋਵੇ, ਘੜੇ ਦਾ ਪਾਣੀ ਤਾਂ ਮਨੁੱਖ ਦੀ ਅੰਤਮ ਯਾਤਰਾ ਸਮੇਂ ਵੀ ਸਾਥ ਨਿਭਾਉਂਦਾ ਹੈ। ਘੜਾ ਭੰਨਣਾ ਸਾਡੇ ਸੱਭਿਆਚਾਰ ਵਿੱਚ ਅੰਤਮ ਸਮੇਂ ਦੀ ਇੱਕ ਰਸਮ ਵੀ ਹੈ। ਘੜੇ ਤਾਂ ਹੁਣ ਵੀ ਹਨ, ਕਾਰੀਗਰ ਅੱਜ ਵੀ ਘੜੇ ਉੱਤੇ ਆਪਣੀਆਂ ਕਲੇਵੇਂ ਉਂਗਲਾਂ ਨਾਲ ਚਮਤਕਾਰ ਦਿਖਾਉਣ ਲਈ ਤਿਆਰ ਹਨ, ਪਰ ਜਦੋਂ ਉਹ ਬਣੇ ਘੜਿਆਂ ਨੂੰ ਮੰਡੀ ਵਿੱਚ ਲਿਆਉਂਦੇ ਹਨ ਤਾਂ ਸਾਰਾ ਸਾਰਾ ਦਿਨ ਝਾਕਦਿਆਂ ਸ਼ਾਮ ਤੱਕ ਕੋਈ ਵਿਰਲਾ ਹੀ ਖਰੀਦਦਾਰ ਬੌੜਦਾ ਹੈ। ਖਰੀਦਦਾਰ ਵਾਕ ਵੀ ਹੈ ਜੋ ਘੜੇ ਦਾ ਪਾਣੀ ਪੀਣ ਦਾ ਸ਼ੌਂਕ ਰੱਖਦਾ ਹੋਵੇ। ਤਾਂ ਇਹ ਘੜੇ ਦਾ ਪਾਣੀ ਆਪਣਾ ਪਾਠ ਸੀਗਾ। ਆਏ ਇਹਦੇ ਅਭਿਆਸੀ ਪ੍ਰਸ਼ਨ। ਘੜੇ ਦੇ ਹੋਰ ਰੂਪ ਕਿਹੜੇ ਕਿਹੜੇ ਹਨ? ਮੈਂ ਪਹਿਲਾਂ ਹੀ ਦੱਸਤਾ ਸੀ, ਚਾਟੀ, ਚੱਕਰਾ, ਚੱਕਰੀ, ਤੌੜੀ, ਇਹ ਘੜੇ ਦੇ ਹੋਰ ਰੂਪ ਹੈ। ਘੜੇ ਦੀ ਵਰਤੋਂ ਕਿਹੜੇ ਕਿਹੜੇ ਕੰਮਾਂ ਲਈ ਕੀਤੀ ਜਾਂਦੀ ਹੈ? ਪਾਣੀ ਸੰਭਾਲਣ, ਖਾਣਾ ਬਣਾਉਣ ਵਾਸਤੇ ਤਾਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਘੜੇ ਨੂੰ ਸਾਜ ਦੇ ਵਜੋਂ ਵੀ ਵਰਤਿਆ ਜਾ ਸਕਦਾ। ਜਦੋਂ ਕੋਈ ਵਜੰਤਰੀ ਘੜੇ ਨੂੰ ਉਂਗਲੀਆਂ ਦੇ ਵਿੱਚ ਛੱਲਾ ਪਾ ਕੇ ਵਜਾਉਂਦਾ ਹੈ ਤਾਂ ਘੜਾ ਗੱਲਾਂ ਕਰਦਾ ਪ੍ਰਤੀਤ ਹੁੰਦਾ ਹੈ। ਮੁਟਿਆਰਾਂ ਵੀ ਘੜੇ ਨੂੰ ਜਿਹੜਾ ਸਾਜ ਵਜੋਂ ਵਰਤਦੀਆਂ। ਪੁਰਾਣੇ ਸਮੇਂ ਵਿੱਚ ਪਿਆਸੇ ਰਾਹੀਆਂ ਦੀ ਪਿਆਸ ਬੁਝਾਉਣ ਲਈ ਕੀ ਕੀਤਾ ਜਾਂਦਾ ਸੀ? ਲੋਕ ਕਿਸੇ ਕੰਮ ਸਾਰੂ ਛੱਤ ਦੇ ਹੇਠ ਜਾਂ ਥਾਂ ਕਿਸੇ ਜਗ੍ਹਾ ਛਾਂ ਕਰਕੇ ਪਾਣੀ ਦੇ ਮੱਟ ਰੱਖ ਦਿੰਦੇ ਸੀ।
ਉਸ ਤੋਂ ਬਾਅਦ ਪੁਰਾਣੇ ਸਮੇਂ ਵਿੱਚ ਖੂਹਾਂ ਤੋਂ ਪਾਣੀ ਲਿਆਉਣ ਲਈ ਮੁਟਿਆਰਾਂ ਕੀ ਕੁਝ ਕਰਦੀਆਂ ਸਨ? ਉਹ ਦੋ ਦੋ ਘੜੇ ਸਿਰ 'ਤੇ ਚੱਕ ਲੈਂਦੀਆਂ ਸੀ ਅਤੇ ਇੱਕ ਘੜਾ ਜਿਹੜਾ ਹੈਗਾ ਬੱਚੇ ਨੂੰ ਢਾਕ 'ਤੇ ਚੁੱਕਣ ਵਾਂਗ ਰੱਖ ਲੈਂਦੀਆਂ ਸੀ ਅਤੇ ਅਠਖੇਲੀਆਂ ਕਰਦੀਆਂ ਜਾਂਦੀਆਂ ਸੀ। ਇਹ ਪਹਿਰਾ ਆਇਆ ਵੈਸੇ ਅਜੋਕੇ ਸਮੇਂ ਵਿੱਚ ਘੜੇ ਦਾ ਮਹੱਤਵ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਪਿੰਡਾਂ ਦੇ ਵਿੱਚ ਖੂਹਾਂ ਦੇ ਖਤਮ ਹੋਣ ਨਾਲ ਨਲਕੇ ਅਤੇ ਟੂਟੀਆਂ ਲੱਗਣ ਕਰਕੇ ਭਾਵੇਂ ਘੜੇ ਦੀ ਮਹੱਤਤਾ ਘੱਟ ਗਈ ਪਰ ਪੀਣ ਵਾਲਾ ਪਾਣੀ ਘੜੇ ਦਾ ਮਿਲ ਜਾਂਦਾ ਹੈ। ਪਰ ਸ਼ਹਿਰਾਂ ਦੇ ਵਿੱਚ ਤਾਂ ਘੜੇ ਦੀ ਮਹੱਤਤਾ ਬਿਲਕੁਲ ਹੀ ਘੱਟ ਗਈ ਹੈ, ਲੋਕ ਫਰਿੱਜ ਦੇ ਪਾਣੀ ਨੂੰ ਪਹਿਲ ਦਿੰਦੇ ਆ। ਪਰ ਅਸਲ ਜੀਵਨ ਦੇ ਵਿੱਚ ਜਿਹੜਾ ਘੜਾ ਹੈ ਉਹ ਘੜੇ ਦਾ ਪਾਣੀ ਹੈ ਉਹ ਬਹੁਤ ਮਹੱਤਵਪੂਰਨ ਹੈ ਕਿਉਂਕਿ ਇਹ ਸਾਨੂੰ ਸਰੀਰਕ ਤੌਰ 'ਤੇ ਤੰਦਰੁਸਤ ਰੱਖਦਾ ਹੈ। ਮਨੁੱਖੀ ਸਰੀਰ ਵਿੱਚ ਕਿਹੜੇ ਪੰਜ ਤੱਤਾਂ ਦਾ ਬਣਿਆ ਹੋਇਆ ਹੈ? ਮਿੱਟੀ, ਪਾਣੀ, ਹਵਾ, ਅਗਨੀ ਅਤੇ ਆਕਾਸ਼ ਦਾ ਬਣਿਆ ਹੋਇਆ ਹੈ। ਇਹ ਤੱਤ ਘੜੇ 'ਚ ਕਿਵੇਂ ਸਮਾਏ ਹੋਏ ਹੈ ਤਾਂ ਉਹ ਦੱਸਿਆ ਹੋਇਆ ਕਿ ਘੜੇ ਦੀ ਮਿੱਟੀ ਹੈ ਜਿਹੜੀ ਉਹ ਪਾਣੀ ਦੇ ਵਿੱਚ ਗੁੰਨੀ ਜਾਂਦੀ ਹੈ ਅਤੇ ਚੱਕ ਦੇ ਉੱਤੇ ਪਾਉਣ ਦੇ ਹਲੋਰਿਆਂ ਦੇ ਵਿੱਚ ਇਹਨੂੰ ਬਣਾਇਆ ਜਾਂਦਾ ਹੈ ਅਤੇ ਉਸ ਤੋਂ ਬਾਅਦ ਅਗਨੀ ਇਸ ਨੂੰ ਪਕਾਉਂਦੀ ਹੈ, ਖੁੱਲ੍ਹੇ ਆਕਾਸ਼ ਦੇ ਥੱਲੇ ਘੜੇ ਜਿਹੜੇ ਹੈਗੇ ਆ ਪੱਕਦੇ ਆ। ਤਾਂ ਇਹ ਸਾਰੇ ਜਿਹੜੇ ਉੱਤਰ ਮੈਂ ਦੇ ਸੀ ਆਲਰੇਡੀ ਪਹਿਲਾਂ ਹੀ। ਉਸ ਤੋਂ ਬਾਅਦ ਪੜ੍ਹੋ ਅਤੇ ਸਮਝੋ ਹੈ, ਜਿਵੇਂ ਚੰਗਾ ਬੁਰਾ, ਇਹਦਾ ਮਤਲਬ ਵਿਰੋਧੀ ਸ਼ਬਦ ਦੱਸਣਾ, ਅਸਲੀ ਦਾ ਨਕਲੀ, ਖੁਸ਼ੀ ਦਾ ਗਮੀ, ਸਾਫ਼ ਦਾ ਗੰਦਾ ਜਾਂ ਅਪਵਿੱਤਰ, ਅੰਮ੍ਰਿਤ ਦਾ ਜ਼ਹਿਰ, ਠੰਡਾ ਦਾ ਗਰਮ, ਮਿੱਠਾ ਦਾ ਕੌੜਾ, ਵਿਆਹੀਆਂ ਕੁਆਰੀਆਂ, ਰਾਤ ਦਿਨ, ਸਵੇਰੇ ਸ਼ਾਮ, ਸਰਦੀ ਗਰਮੀ। ਉਸ ਤੋਂ ਬਾਅਦ ਵਾਕਾਂ ਵਿੱਚ ਵਰਤੋਂ ਹੈ, ਇਤਰਾਜ਼ ਦਾ ਅਰਥ ਹੁੰਦਾ ਵਿਰੋਧ ਜਤਾਉਣਾ, ਸਮਾਗਮ ਦਾ ਅਰਥ ਹੈ ਸਮਾਰੋਹ। ਇਹਦੇ ਵਾਕ ਬਣਾਏ ਹੋਏ ਆ, ਤੁਸੀਂ ਇੱਥੋਂ ਦੇਖ ਲੈਣੇ, ਵੀਡੀਓ ਪਾਜ਼ ਕਰਕੇ ਲਿਖ ਵੀ ਸਕਦੇ ਹੋ। ਪਰੰਪਰਾ, ਪੁਰਾਣੇ ਰੀਤੀ ਰਿਵਾਜ਼, ਪਰਉਪਕਾਰੀ, ਉਪਕਾਰ ਕਰਨ ਵਾਲਾ, ਅਠਖੇਲੀਆਂ, ਮਸਤੀ, ਗਾਇਬ, ਅਲੋਪ ਹੋ ਜਾਣਾ, ਕਾਰੀਗਰ, ਕਲਾਕਾਰ, ਚਮਤਕਾਰ, ਅਲੌਕਿਕ ਕੰਮ, ਖਰੀਦਦਾਰ, ਖਰੀਦਣ ਵਾਲਾ। ਤਾਂ ਇਹ ਸਾਰੇ ਵਾਕ ਜਿਹੜੇ ਹੈਗੇ ਇੱਥੇ ਬਣਾ ਦਿੱਤੇ ਗਏ ਆ, ਤਾਂ ਤੁਸੀਂ ਇਹਨਾਂ ਨੂੰ ਦੇਖ ਲੈਣਾ। ਤੁਸੀਂ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਂ ਹੁਣ ਇਸ ਤੋਂ ਬਾਅਦ ਰੈਗੂਲਰ ਵੀਡੀਓ ਪਾਉਂਦਾ ਰਹਾਂਗਾ, ਕੁਛ ਇੱਕ ਕਾਰਨਾਂ ਕਰਕੇ ਮੈਂ ਪਿੱਛੇ ਮੈਥੋਂ ਵੀਡੀਓ ਨਹੀਂ ਪਈਆਂ, ਤਾਂ ਇਸ ਤੋਂ ਬਾਅਦ ਮੈਂ ਰੈਗੂਲਰ ਆਪਣੀਆਂ ਵੀਡੀਓ ਪਾਵਾਂਗਾ। ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣੇ ਆ। ਤਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਮੇਰਾ ਸਾਥ ਦੇਣ ਲਈ, ਮੇਰੇ ਚੈਨਲ ਨੂੰ ਦੇਖਣ ਲਈ, ਅਤੇ ਬਹੁਤ ਬਹੁਤ ਧੰਨਵਾਦ।